ਕਿਹਾ ਜੀ ਪੀਰ ਫੁਆਦ ਅਜ਼ੀਮ ਦੇ ਸੱਤ ਕਬੂਤਰ ਨੇ। ਮਾਜਦ ਭੱਟ ਦੀ ਤਰਫ ਮੁਨਸਫ ਆਏ ਨਾਲ ਬੋਲਾਂ ਵੀ ਇਹ ਜੀ ਬਾਬਰ ਰਾਜਾ ਦਾ ਪਹਿਲਾ ਕਬੂਤਰ ਹੈ ਜੀ। ਇਹ ਜਨਾਬ ਮੋਹਰ ਲੱਗ ਗਈ ਹੈ, ਇਹ ਭਾਈ ਇਹਨਾਂ ਮੁਨਸਫ ਆਏ ਨੇ ਭਾਈ ਸਾਧ ਰਫ ਦੀ ਛੱਤ। ਰਾਜੇ ਬਾਬਰ ਦਾ ਜੀ ਤੂਬਾ ਕਬੂਤਰ ਹੈ ਜੀ, ਉਹਨੂੰ ਮੋਰ ਲੱਗਦੀ ਜੇ ਪਈ ਹੈ ਜਨਾਬ ਲੱਗ ਗਈ ਹੈ। ਠੀਕ ਜੀ, ਤੀਸਰਾ ਕਬੂਤਰ ਹੈ ਜੀ। ਠੀਕ ਜੀ ਚੌਥਾ ਸੀ ਪੰਜਵਾਂ ਕਬੂਤਰ ਹੈ ਜੀ। ਛੇਹਾਂ ਕਬੂਤਰ ਹੈ ਜੀ। ਸਤਮਾ ਕਬੂਤਰ ਹੈ ਜੀ।
ਬਸ ਅਸਲਾਮ ਵਾਲੇਕੁਮ ਭਾਈ ਜਾਨ ਐ ਜਨਾਬ ਸੱਤ ਕਬੂਤਰਾਂ ਮੋਹਰਾਂ ਲੱਗ ਗਈਆਂ ਨੇ ਵਿਕਾਸ ਮਿਲੂ ਧੁਨੇ ਦੀ ਛੱਤ ਤੋਂ ਭਾਈ ਜਾਨ ਕਿਹੜਾ ਨਾਂ ਤੁਹਾਡਾ ਕਿਹੜੀ ਛੱਤ ਜਨੇਦ ਵਾਨਾ ਜੀ ਮਿਹਰਬਾਨੀ ਵਾਲੇਕੁਮ ਚੌਧਰੀ ਸਾਨ ਗੌਰ ਸੀ ਚੱਕ ਰਾਣਾ ਜੀ ਸੱਤ ਕਬੂਤਰ ਮੋਹਰਾਂ ਲੱਗ ਗਈਆਂ ਜੀ ਚੌਧਰੀ ਸਾਨ ਗੌਰ ਸੀ ਚੱਕ ਰਾਣਾ ਜੀ ਸੱਤ ਕਬੂਤਰ ਜੀ ਨਾਲ ਮੋਹਰਾਂ ਲੱਗ ਗਈਆਂ ਜੀ ਉਸਤਾਦ ਆਸ਼ਕ ਸ਼ਾਹ ਧੋਨੀ ਤੂੰ ਇਹ ਛੱਤ ਉੜਨੀ ਇਹ ਸੱਤ ਕਬੂਤਰ ਨੇ ਇੱਕ ਕਬੂਤਰੀ ਹੈ ਅਤੇ ਛੇ ਕਬੂਤਰ ਨੇ ਜਿਹੜੇ ਕਿ ਗੇਮ ਵਿੱਚ ਉੱਡ ਰਹੇ ਨੇ ਮੋਹਰਾਂ ਲੱਗ ਗਈਆਂ ਨੇ ਇਹਨਾਂ ਨੂੰ ਔਰ ਇਹ ਆਵਾਸ ਕਿੰਨਾ ਸੁ ਮੁਨਸਫ ਹੈ ਆਸ਼ਕ ਸ਼ਾਹ ਦੀ ਛੱਤ ਤੋਂ ਡਬਲ ਮੋਹਰ ਇੱਕ ਕਬੂਤਰੀ ਹੈ ਜੋਨਸਰੀ ਟੈਡੀ ਇਹ ਸੱਤ ਕਬੂਤਰ ਨੇ ਜਿਹਨਾਂ ਦੀ ਅੱਜ ਪ੍ਰਵਾਸ ਹੈ ਪਹਿਲੀ ਜੀ ਇਹ ਜਨਾਬ ਕਬੂਤਰ ਜੀ ਸਾਡੇ ਅਸਲਾਮ ਵਾਲੇਕੁਮ ਜੀ ਅਲ ਸ਼ਰੀਫ ਕੌਰ ਸੈਂਟਰ ਬੈਕਨਾ ਵਾਲਾ ਇਹ ਜੀ ਕਬੂਤਰ ਮੋਹਰਾਂ ਲੱਗ ਗਈਆਂ ਹਾਂਜੀ ਅਸਲਾਮ ਵਾਲੇਕੁਮ ਸਰਫਰਾਜ਼ ਦੋਰੀਆ ਇਹ ਦੋ ਮਾਦੀਆਂ ਨੇ ਅਤੇ ਇਹ ਪੰਜ ਨਾਰ ਨੇ ਅਤੇ ਇਹ ਭਾਈ ਜੀ ਮੁਨਸਫ ਨੇ ਭਾਅ ਜੀ ਕੀ ਨਾਂ ਹੈ ਤੁਹਾਡਾ ਕਿਹੜੀ ਛੱਤ ਆਇਓ ਮਾਮੇ ਅਖਤਰ ਦੀ ਤਰ੍ਹਾਂ ਮਾਦੀਆਂ ਨੇ ਤਰ੍ਹਾਂ ਮਾਦੀਆਂ ਚਲੋ ਜੀ ਬਣਾ ਲਓ ਜੀ ਹਾਂਜੀ ਆਹ ਲਵਾ ਲਈਆਂ ਜੀ ਇਹ ਵੀਡੀਓ ਬਣਾ ਰਹੇ ਜੀ ਬਣਨ ਡਈ ਆ ਮੁਨਸਫ ਦੀ ਮੈਂ ਆਖਿਆ ਬਣਾ ਲਿਆ
ਚੌਧਰੀ ਜਬਾਰ ਮਹਿਰ ਫਤਿਹ ਪੰਡ ਵਾਹ ਤੂਫਾਨ ਚੱਲਣ ਲੱਗੇ ਆ ਨਾ ਜਿਹੜਾ ਕਿ ਕਬੂਤਰ ਧਿਆਨ ਵਿੱਚ ਆਵੇਗਾ ਮੇਰੀ ਫਿਲਮ ਦਾ ठीक है मुनसब साहेब ठीक सात कबूतर हो गए जनाब ਜੀ ਇਹ ਮੁਹੰਮਦ ਅਖਤਰ ਦੀ ਛੱਤ ਹੈ ਮੈਮ ਚੱਕ ਤੂੰ ਪੰਜ ਨਰ ਤੇ ਦੋ ਮਾਦੀਆਂ ਇਹ ਜੀ ਬਾਬਰ ਰਾਜਾ ਦਾ ਪਹਿਲਾ ਕਬੂਤਰ ਹੈ ਜੀ ਇਹ ਜਨਾਬ ਮੋਹਰ ਲੱਗ ਗਈ ਹੈ ਅਤੇ ਭਾਈ ਇਹਨਾਂ ਮੁਨਸਫ ਆਏ ਨੇ ਭਾਈ ਸਾਧ ਰੱਖ ਦੀ ਛੱਤ ਰਾਜੇ ਬਾਬਰ ਦਾ ਜੀ ਤੂਵਾ ਕਬੂਤਰ ਹੈ ਜੀ ਉਹਨੂੰ ਮੋਰ ਲੱਗਦੀ ਜੇ ਪਈ ਹੈ ਜਨਾਬ ਲੱਗ ਗਈ ਠੀਕ ਤੀਸਰਾ ਕਬੂਤਰ ਹੈ ਜੀ ਠੀਕ ਜੀ ਚੌਥਾ ਸੀ
ਪੰਜਵਾਂ ਕਬੂਤਰ ਹੈ ਜੀ। ਛਾਂ ਕਬੂਤਰ ਹੈ ਜੀ। ਸੱਤਵਾਂ ਕਬੂਤਰ ਹੈ ਜੀ। ਬਸ ਬਾਈ ਜੀ ਸ਼ਹਿਜ਼ਾਦ ਅਕਰਮ ਅਮਰਾ ਕਲਾਂ ਦੇ ਕਬੂਤਰਾਂ ਨੂੰ ਮੋਹਰਾਂ ਲੱਗ ਗਈਆਂ ਨੇ ਜੀ। ਅਸਲਾਮ ਵਾਲੇਕਮ ਅੱਜ ਮਾਸਟਰ ਹਸਨ ਦਿਰਾਲ ਆਲਮਪੁਰ ਕੋਤਲਾ ਕਵਿਤਾ ਮੋਰਾ ਲੱਗ ਗਈਆਂ। ਇੱਕ ਮਾਦੀ ਹੈ ਛੇ ਨਾਰ ਨੇ ਮੁਨਸਿਫ ਸਾਹਿਬ ਨੇ ਕਿਸ ਤਰਫੋਂ ਆਇਆ ਜੀ ਚੌਧਰੀ ਕੈਸਰ ਮਹਿਮੂਦ ਮੈਮ ਚੱਕ। ਇਹ ਜਨਾਬ ਰੇਲ ਅਸ਼ਰਫ ਡੇਰਾ ਆਲਮਪੁਰ ਬਣਾ ਛੇ ਕਬੂਤਰ ਦੋ ਮਾਦੀਆਂ
जी बिस्मिल्लाह रहमान रहीम जी, अस्सलाम वालेकुम जी भाईजान उस्ताद मियां शफीक मैम चक जी के मादी है ते जनाब छे नार ने है भाई और मुनसफ आए ने तुनी दो बाबे नियाल शाह दो भाईजान छे नार ने एक मादी है छे नार ठहर जाओ ठहर जाओ बना लिए चार नारे जी त्रै मादियां ने छका तंज की छातू कबूतर ने जी जी इफ्तखार दे छे नर ने जी ते एक मादी है जी बन जाएगी कौन ए एक मादी है जी अस्सलाम वालेकुम मुबशर मराला दे सात कबूतर ने जी ਮੋਹਰਾਂ ਲੱਗ ਗਈਆਂ ਨੇ ਜੀ ਉਧਰ ਕਰੋ ਜੀ ਇਹ ਜੀ ਕਬੂਤਰ ਨੇ ਦੋ ਮਾਦੀਆਂ ਨੇ ਇਸ ਲਾਰੀ ਦੇ ਜੌਂਸ ਨੇ ਅਤੇ ਪੰਜ ਨਰ ਨੇ ਜਿਹੜਾ ਪਹਿਲੇ ਨੰਬਰ 'ਤੇ ਕਾਲਪੁਰਾ ਕਬੂਤਰ ਹੈ ਨਾ ਇਹ ਪਿੰਡ ਦਾ ਸਾਡਾ ਪੰਜਾਂ ਕਬੂਤਰਾਂ ਦਾ ਅੱਜ ਦਾ ਉੱਡਦਾ ਪਿਆ ਇਹ ਪਿੰਡ 'ਚ ਕੋਣੀ ਦੇਖਿਆ ਪਹਿਲੇ ਨੰਬਰ 'ਤੇ ਜੌਂਸ ਰੱਖੜੀਆਂ ਦੂਜੇ ਪੰਜ ਕਬੂਤਰ ਪਿੰਡ 'ਚ ਨੇ ਅਤੇ ਇਹ ਸੱਤ ਕਬੂਤਰ ਨੇ ਸਾਰਿਆਂ ਟੂਰਨਾਮੈਂਟਾਂ ਦੂਜਿਆਂ 'ਚ ਜੀ ਅਸਲਾਮ ਵਾਲੇਕੁਮ ਕੈਸਰ ਮਹਿਮੂਦ ਫੈਸਲ ਮਹਿਮੂਦ ਮੈਮ ਜਾਕ ਹਾਂਜੀ ਅਸਲਾਮ ਵਾਲੇਕੁਮ ਬਾਈ ਵਾਲੇਕੁਮ ਸਲਾਮ ਕਿਹਦੀ ਛੱਤ ਤੋਂ ਆਏ ਮਾਸ਼ਾ ਅੱਲਾਹ ਹਸਨ ਜੀ ਮੋਹਰਾਂ ਲੱਗ ਗਈਆਂ ਹਾਂਜੀ ਮੋਹਰਾਂ ਲੱਗ ਗਈਆਂ ਜੀ ਠੀਕ ਹੋ ਗਿਆ السلام علیکم جی تصور چاند ڈنگا السلام علیکم جی اسائیں علی باس دیاں چھ مادیاں جی ایک نارا ہے اے چھ مادیاں اے جناب ایک نارے اینو وکھریاں تاں ڈکیا درا اے اُتھوں لا کے لیندے اے نارا اے جناب استاد مجید دھوریا دی چھتوں کبوتر انہاں دے ਇੱਕ ਮਾਦੀ ਛੇ ਨਾਰ ਜੇ ਬਿਸਮਿਲਲਾਹ ਰਹਿਮਾਨ ਰਹੀਮ ਮੇਰੇ ਭਾਜੀ ਅਰਸਲਾਨ ਮਹਿਰ ਦੀ ਛੱਤ ਮੁਰਾਲਾ ਮੁਨਸਫ ਆਏ ਨੇ ਰਫੀਕ ਬਾਟਰ ਦੇ ਲਾਲੇ ਮੁਸੇ ਦੀ ਹੈਲੋ ਰਾਜਾ ਠੀਕ ਹੈ ਮੋਰ ਠੀਕ ਹੈ ਦੂਸਰਾ ਕਬੂਤਰ ਥੋੜਾ ਜਿਹਾ
ਚੌਥਾ ਕਬੂਤਰ ਚੌਥੇ ਨੂੰ ਮੋਰ ਲੱਗ ਗਈ ਹੈ। ਲਓ ਜੀ ਸਿੱਧੇ ਵੋ ਸਿੱਧੇ ਵੋ। ਲਓ ਜੀ ਇਹ ਸੱਤ ਕਬੂਤਰ ਨੇ ਅਰਸਲਾਨ ਮਹਿਰ ਮੁਰਾਲੇ ਦੀ ਛੱਤ ਦੀ। ਠੀਕ ਹੈ ਜੀ ਇੱਕ ਹੋਰ ਮੈਂ ਦੇਖ ਲਈਏ। ਦੁਆ ਖੈਰ ਵੀ ਹੋ ਗਈ ਹੈ ਮਾਸ਼ਾ ਅੱਲਾਹ।